ਪਟਿਆਲਾ ਦੇ ਬਖਸ਼ੀਵਾਲਾ ਰੋਡ ਦੇ ਉੱਤੇ ਸਥਿਤ ਕੱਪੜੇ ਦੇ ਸ਼ੋਰੂਮ ਤੇ ਦੇਰ ਰਾਤ ਚੋਰੀ ਦੇ ਮਹਿੰਗੇ ਕੱਪੜਿਆਂ ਤੇ ਹੱਥ ਸਾਫ਼ ਕੀਤਾ ਗਿਆ, ਜਿਸ ਦੇ ਵਿੱਚ 12 ਤੋਂ 15 ਲੱਖ ਰੁਪਏ ਦੇ ਕੱਪੜੇ ਚੋਰ ਆਪਣੇ ਨਾਲ ਲੈ ਗਏ। ਇਹ ਕੱਪੜੇ ਦੀ ਉਹ ਦੁਕਾਨ ਹੈ ਜਿੱਥੇ ਕੱਲ ਰਾਤ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਇੱਥੋਂ ਲੱਖਾਂ ਰੁਪਏ ਦੇ ਕੱਪੜੇ ਚੋਰੀ ਕਰ ਲਏ ਗਏ। ਦੁਕਾਨ ਮਾਲਕ ਦੇ ਅਨੁਸਾਰ ਅੱਜ ਸਵੇਰੇ 5:30 ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਖੁੱਲਿਆ ਹੋਇਆ। ਜਦ ਉਹ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਥੇ ਚੋਰ ਮਹਿੰਗੇ ਕੱਪੜੇ ਆਪਣੇ ਨਾਲ ਲੈ ਗਏ। ਉਹਨਾਂ ਨੇ ਦੱਸਿਆ ਕਿ 12 ਲੱਖ ਦੇ ਕਰੀਬ ਦਾ ਸਮਾਨ ਉਹ ਆਪਣੇ ਨਾਲ ਲੈ ਗਏ ਨੇ। ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਕੱਪੜੇ ਦੁਕਾਨ ਹੈ ਸਰ। ਕੀ ਹੋਏ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਕਿ ਚੋਰ? ਸਾਨੂੰ ਸਰ 5:30 ਵਜੇ ਇੱਥੇ ਮੇਨ ਹਾਈਵੇ ਰੋਡ ਤੇ ਸਾਡੀ ਦੁਕਾਨ ਹੈ, ਤੇ ਸਵੇਰੇ 5:30-6 ਵਜੇ ਸਾਨੂੰ ਪਤਾ ਲੱਗਿਆ, ਕਿਸੇ ਨੇ ਦੱਸਿਆ ਵੀ ਤੁਹਾਡਾ ਸ਼ਟਰ ਖੁੱਲ੍ਹਾ। ਅਸੀਂ ਆ ਕੇ ਦੇਖਿਆ ਤਾਂ ਸਾਡਾ ਕਾਫੀ ਨੁਕਸਾਨ ਹੋ ਚੁੱਕਿਆ, ਤਕਰੀਬਨ 10-12 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ। ਮਹਿੰਗੇ ਮਹਿੰਗੇ ਸੂਟ ਸਾਡੇ ਚੱਕੇ ਗਏ। ਨਹੀਂ, ਕੈਮਰਾ ਸਰ ਨਹੀਂ ਲਗਵਾਇਆ ਹੋਇਆ। ਹਾਂਜੀ, ਗੱਲਾਂ ਚੱਕਿਆ ਗਿਆ 1500 ਰੁਪਏ, ਉਹਦੇ ਵਿੱਚ 1500-2000 ਦੇ ਕਰੀਬ ਸਾਡੇ ਖੁੱਲ੍ਹੇ ਪੈਸੇ ਰੱਖੇ ਹੋਏ ਸੀ, ਉਹ ਚੱਕੇ ਗਏ। ਨਹੀਂ ਸਰ ਕੋਈ ਫਿਲਹਾਲ। ਅਸੀਂ 6 ਵਜੇ ਦੇ ਕਰੀਬ ਦੇਖੇ। ਸ਼ਟਰ ਟੁੱਟਿਆ ਪਿਆ ਸੀ, ਲਾਈਟ ਬੰਦ ਸੀ, ਅਤੇ ਸਮਾਨ ਇੱਥੋਂ ਗਾਇਬ ਸੀ। ਨਹੀਂ, ਸਾਡੇ ਸੂਟ ਸੀਗੇ ਕਢਾਈ ਵਾਲੇ। ਹਾਂਜੀ, ਅਤੇ ਕਾਫੀ ਹੈਂਡ ਵਰਕ ਦਾ ਮਾਲ ਵਧੀਆ ਵਧੀਆ ਸਾਡਾ ਲੈ ਕੇ ਚੱਕੇ। ਹਾਂਜੀ, 12-15 ਦੇ ਵਿੱਚ ਵਿੱਚ ਸਾਡਾ ਨੁਕਸਾਨ ਹੋ ਚੁੱਕਿਆ ਜੀ। ਹਾਂਜੀ, ਪੁਲਿਸ ਨੂੰ ਪੂਰੀ ਸਾਡੀ ਹਾਂਜੀ ਇਤਲਾਹ ਕਰਤੀ। ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ, ਜਗਤ ਸੇਵਕ, ਵੈਬ ਟੀਵੀ।